अस्सलामु अलैकुम वरहमतुल्लाहि वबरकातुहू। अल्लाह सोहना अजीम तरीन ते मुकद्दस तरीन ते बाबरकत ना तो जड़ा शहनशाहवां दा शहनशाह ते बादशाहवां दा बादशाह किन्ना लफ्ज़ा ते ना तो उस परवरदिगार की तरीफ करा जड़ा ना मंगदियां भी अता करदा है ते जे सोहने परवरदिगार दे कोलों मंग लईए ते बेहिसाब दिंदा है। अव्वल हम खुदा दा विर्द कीजिए, इश्क कीता सो जगदा मोल मियाँ, पहले आप है रब ने इश्क कीता ते माशूक है नबी रसूल मियाँ। ते साडे नाल अज जिहड़ी शख्सियत जिहड़े साडे महान उचेचे परौणे मौजूद ने साडे कोल जिहड़े आए ने मियाँ खालत महमूद साहब ने, साबका सूबाई वजीर भी सन, शेखपुरे तो एम पी हुए ते इन्हां नाल गलबात भी करांगे, पंजाब दीआं खेडां खलैणां दी भी गल करांगे, इन्हां कोल सुणांगे कुछ अपनियां सुणावांगे। अच्छा भाजी, ए मियाँ खालत महमूद भला केड़े ने? मैनूं ना समझ नहीं पई आउंदी, शहर च ते कई ने, ए कौन ने? ए साडे सूबाई वजीर रहे ने कुदरती अफात दे। ए जेड़े पहले काफली के सन, फिर पीटीआई च आए, हां ते फिर इस तो बाद नून ली के च, ओही ने ना? जी बिल्कुल ओही ने। अच्छा। कुछ शक रह गया? नहीं, हुन पक्क हो गया। पक्क हो गया। ते मियां सब की हाल चाल है? ठीक हो? बड़ा अल्लाह करम है, शुक्र अल्लाह जी। ते सियासत किवें चलदी पे डेरेदारी अजकल? सियासत ते मैं समझना कि कोई जरूरी नहीं कि इकतदार ही बंदे दे कोल सियासत चलदी है। जिहड़े तलक दोस्त तड़े ग्रुप साथी तुहाडे हैं ने उन्होंने राबते थोड़े ना उनका मेल जोल उनकी मुश्किलात उनकी गमियां उनकी खुशियां सांझियां ने साड़ियां वो चल दी रहनी तो मियाँ सब कभी वेला सी कि लोग रोज़ ही सवेर तो लागे शाम तीकर इकदार होंगे ना बंदे को अजकल उ ना दुरे दीवार ने तो लोगों का आना घट नहीं गया थोड़ा फर्क पै जाता है जो हुकूमती मशीनरी थोड़े नाल हो जिते मिर्जा यार जट फिरे की वजह बन गई इकदार छड़ना पै गया तो फिर उ ना तलक वाले उ अपने बंदे अपने तो दूजे ग्रुप तुर गए तो फिर जा गए साथ भी कई दिता। अज तो 10 साल पहले नूनी की हुकूमत सी, मैं उस 10 साल आपसे कटे ने। चलो एक नई जमात है या लीडर इमरान खान है, बड़िया अच्छिया गल्ला हो रही ने इस जमात के रियासत मदीना बन जाएगी, गरीब आदमी की काया पट जाएगी, इत्थे गरीब आदमी दे मामलात बेहतर हो जाएंगे, खुशहाली आ जाएगी, रोज़गार जिहड़े नौजवान ने उन्हें रोज़गार मिलेगा, बच्चियां नूं इत्थे रियासत मदीना बनेगी, इंसाफ का बोलबाला होएगा, इंसाफ मुसावी होएगा गरीब और अमीर वास्ते। मैनूं भी गल्लां अच्छियां लगियां यार, देखो इन्ना अरसा हो गया, उस वक्त गालबन मेरी उम्र भी कोई 2011 की गल है, जवान तो 50 साल सी, मुंडा दो कोई नहीं सा, डेढ़ उम्र सा। अच्छा चलो ये तुहाड़ी नज़र का कमाल है। लेकिन हुण पी टी आई च आ के इकतदार मिलिया तो वजारत भी छड़ी तो एम पी सी भी छड़ी, मैं कोई इकतदार का लालच नहीं है। जिहड़ियां गल्लां असी कहिंदे रहे हां इकतदार च आ के ये असी क्यों नहीं कर सके, और सब तो ज़्यादा उस वक्त तकलीफ हुई कि तुम शायद याद होगा अख्तर साहब पर साढ़े साथी दोस्त बलदियाती कौंसलर दे वो लग पे कहन के जी बल्ले निशान तो हाँ लक्ष्य नहीं लड़ना। वजह है कि तुम हर शायद पट्ठा ही बात है, जिहड़ियां गल्लां कहियां साजे जिहड़ा मिशन तुहाडा है सी उह ते तुसीं हट गए हो, किस मूह नाल असीं जाके उस वक्त इंसान नूं परेशानी बनती जो उहदे अपने साथी दोस्त उहदी संगत ते गल कहे कि जी जिहड़े कीती तुसीं सवार हो ये तो नहीं ठीक नहीं। सबर ते नून लीग ने इन्ना कीता, थोड़ा सबर कर लेनी ना पूरा टंडोर कट लेनी ते फिर कित्थे गल्लां। नून लीग ने मैं समझना कि जिहड़ा उन्होंने प्राइम मिनिस्टर खिलाफ़ अदम एतमाद किया ये तो जिहड़ी जमहूरी रवायात ने उहदा हिस्सा है अदम एतमाद करना। ठीक है ठीक है, इस हद तक तो मैं समझना भी अदम एतमाद करके वो ये आते हैं कि जी असी अदम एतमाद किया, अगर असी ना करते तो शायद मुल्क के हालात होर डुब जाते। गल तो ठीक है, मैं थोड़ी गल इतफाक करना, तो फिर दूजा जे सिस्टम इन्ना ही तबाह होया तो थोड़ा जो होर होने दें ताकि कट्टी कट्टा निकल जाता सारा। अच्छा मियाँ साहब, मैं थोड़ी गल टोकन लगी हाँ, मैं ये दसो कि तुम सारा कुछ छड़िया मतलब वो पार्टी छड़ दी थी, उन्हें जो जो इमरान खान ने किया वो अपने वादियां अपनी गल्लां पूरा तुहानूं नज़र नहीं आया कि नहीं आनियां,
ਮੈਨੂੰ ਤੁਹਾਨੂੰ ਪਤਾ ਹੈ ਕਿ IMF ਦੇ ਨਾਲ ਜਿਹੜਾ ਐਗਰੀਮੈਂਟ ਕੀਤਾ ਉਹ ਪੀਟੀਆਈ ਗਵਰਨਮੈਂਟ ਕੀਤਾ ਸੀ। ਆਮ ਆਦਮੀ ਨਹੀਂ ਸਮਝਦਾ, ਆਮ ਆਦਮੀ ਗਰੀਬ ਆਦਮੀ ਸਮਝਦਾ ਕਿ ਪੈਟਰੋਲ ਮਹਿੰਗਾ ਹੋ ਗਿਆ, ਡੀਜ਼ਲ ਮਹਿੰਗਾ ਹੋ ਗਿਆ, ਆਟਾ ਮਹਿੰਗਾ ਹੋ ਗਿਆ, ਚੀਨੀ ਮਹਿੰਗੀ ਹੋ ਗਈ, ਬਿਜਲੀ ਮਹਿੰਗੀ ਹੋ ਗਈ, ਗੈਸ ਮਹਿੰਗੀ ਹੋ ਗਈ, ਕਿਉਂ ਹੋਈ? ਅੱਜ ਉਹ ਹੁਣ ਹਕੂਮਤ ਕਰਦੀ ਪਈ ਹੈ ਪੀਟੀਆਈ ਦੇ ਨਾਲ, ਜਿਵੇਂ ਆਂਸੂ ਗੈਸ ਇਸਤੇਮਾਲ ਹੋਇਆ ਹੋਵੇ, ਐਕਸਪਾਇਰ ਸ਼ੈਲ ਸੁੱਟੇ ਗਏ ਨੇ, ਅਤੇ ਲਾਲਾ ਹੋਈ ਹੈ ਕਿ ਹਕੂਮਤ ਗ੍ਰਿਫਤਾਰ ਕਰ ਲਵੇਗੀ ਇਹਨੂੰ? ਦੇਖੋ ਗੱਲ ਇਹ ਵੇ ਕਿ ਅਗਰ ਗਵਰਨਮੈਂਟ ਨੇ ਦਫਾ 47 ਲਾਤੀ ਸੀ, ਅਸੀਂ ਜੇ ਆਉਂਦੇ ਹਾਂ ਵੀ ਕਾਨੂੰਨ ਦੀ ਬਾਲਸੀ ਹੋਣੀ ਚਾਹੀਦੀ, ਬਿਲਕੁਲ ਹੋਣੀ ਚਾਹੀਦੀ, ਠੀਕ ਹੈ ਨਾ? ਇਹ ਇੱਕ ਅਲੱਗ ਚੈਪਟਰ ਜੇ, ਅਲੱਗ ਸਬਜੈਕਟ ਹੈ ਵੀ ਗਵਰਨਮੈਂਟ ਨੇ ਦਫਾ 47 ਕਿਉਂ ਲਾਈ, ਲੱਗ ਗਈ ਤਾਂ ਦਫਾ 47 ਦੇ ਫਿਰ ਤੁਸੀਂ ਰੈਲੀ ਤਾਂ ਨਹੀਂ ਕਰ ਸਕਦੇ, ਜਲੂਸ ਨਹੀਂ ਕਰ ਸਕਦੇ, ਦਫਾ 47 ਸਵੇਰੇ ਲੱਗ ਗਈ ਸੀ। ਸਿਆਸਤ ਕਰਨਾ ਬੜਾ ਔਖਾ ਕੰਮ, ਪੁੱਛੋ ਕਿਵੇਂ ਕਿਵੇਂ ਸਿਆਸਤਦਾਨਾਂ ਨੂੰ ਝੂਠ ਵੀ ਬੜੇ ਬੋਲਣੇ ਪੈਂਦੇ। ਅੱਛਾ, ਮੈਂ ਕਹਿੰਦੀ ਕਿੱਡਾ ਮੁਸ਼ਕਲ ਕੰਮ। ਕਿਉਂ ਮੀਆਂ ਸਾਹਿਬ? ਨਹੀਂ ਮੁਸ਼ਕਲ ਤੇ ਨਹੀਂ, ਮੈਂ ਕਹਿੰਦਾ ਮਤਲਬ ਕਿ ਈਜ਼ੀ ਨੇ ਝੂਠ ਬੋਲਣਾ, ਈਜ਼ੀ ਦਾ ਝੂਠ ਬੋਲਣ ਦੀ ਲੋੜ ਨਹੀਂ ਹੈਗੀ, ਤੁਸੀਂ ਸੱਚ ਬੋਲੋ, ਸੱਚੀ ਗੱਲ ਭਾਵੇਂ ਤੁਹਾਡੇ ਘਰ 'ਚ ਆ ਜਾਵੇ। ਕਿਉਂ ਲੱਗਦਾ ਹੈ ਕਿ ਸਿਆਸਤਦਾਨ ਝੂਠ ਜ਼ਿਆਦਾ ਬੋਲਦੇ ਨੇ, ਸੱਚ ਘੱਟ ਬੋਲਦੇ ਨੇ, ਇਹ ਕੀ ਹੋ ਗਿਆ? ਨਹੀਂ ਉਹ ਤੁਹਾਡਾ ਇੱਕ ਆਪਣੀ ਸੋਚ ਹੈ ਨਾ। ਮੈਨੂੰ, ਮੈਂ ਸਭ ਲੋਕਾਂ ਆਵਾਮ ਦਾ ਜਿਹੜਾ ਨਾ ਹਾਲ ਅੱਜ ਤੱਕ ਦੇਖ ਕੇ ਨਾ ਹੁਣ ਤੱਕ, ਮੈਂ ਫਿਰ ਇਹ ਸਵਾਲ ਤੁਹਾਡਾ ਕੀਤਾ, ਸਿਆਸਤ ਦਾ ਨਾ 100% ਝੂਠ ਬੋਲਦੇ ਨੇ, ਨਾ 100% ਸੱਚ ਬੋਲਦੇ ਨੇ, ਨਾ 100% ਕਰਪਟ ਨੇ। ਅੱਛਾ ਮੀਆਂ ਸਾਹਿਬ, ਸ਼ੇਖੂਪੁਰਾ ਦੀ ਗੱਲ ਕਰੀਏ, ਸ਼ੇਖੂਪੁਰਾ 'ਚ ਵਾਰਸ਼ਾਹ ਯੂਨੀਵਰਸਿਟੀ 'ਤੇ ਵੀ ਸਿਆਸਤ ਹੋਈ, ਬੱਸਾਂ 'ਤੇ ਵੀ ਸਿਆਸਤ ਹੋਈ, ਉਹ ਨਾ ਯੂਨੀਵਰਸਿਟੀ ਸਿਰੇ ਚੜ੍ਹੀ, ਨਾ ਬੱਸਾਂ ਸਿਰੇ ਚੜ੍ਹੀਆਂ, ਉਹ ਨਾ ਸੀਵਰੇਜ ਸਿਸਟਮ ਨੇੜੇ ਚੜ੍ਹਿਆ, ਅਤੇ ਕਿੱਧਰ ਗਿਆ ਮਾਮਲਾ, ਅਤੇ ਕੀ ਕਹੋਗੇ ਇਹਦੇ ਬਾਰੇ? ਯੂਨੀਵਰਸਿਟੀ ਜਿਹੜੀ ਉਹ ਮੈਂ ਟੇਕਅਪ ਕੀਤੀ, ਠੀਕ ਹੈ, ਔਰ ਅੱਲਾਹ ਦਾ ਸ਼ੁਕਰ ਹੈ ਕਿ ਉਹ ਯੂਨੀਵਰਸਿਟੀ ਜਿਹੜੀ ਹੈ ਅੱਜ ਵੀ ਜਿਹੜਾ ਮੌਜੂਦਾ ਮਾਲੀ ਸਾਲ ਹੈ ਉਸ ADP ਦਾ ਹਿੱਸਾ ਹੈ, ਠੀਕ ਹੈ, ਕੁਝ ਜ਼ਬਾਨੀ ਜਮ੍ਹਾਂ ਖਰਚ ਨਹੀਂ। ਸਭ ਤੋਂ ਔਖਾ ਮੁਸ਼ਕਲ ਕੰਮ ਸੀ ਯੂਨੀਵਰਸਿਟੀ ਦਾ, ਮਨਜ਼ੂਰ ਕਰਾਉਣ ਤੋਂ ਬਾਅਦ ਜਗ੍ਹਾ। ਅੱਜ ਵੀ ਤੁਸੀਂ ਰੈਵਨਿਊ ਰਿਕਾਰਡ ਚੈੱਕ ਕਰ ਲਓ, ਜ਼ਰੀ ਫਾਰਮ ਦੇ ਵਿੱਚ 30 acres ਜਗ੍ਹਾ ਜਿਹੜੀ ਹੈ ਯੂਨੀਵਰਸਿਟੀ ਦੇ ਨਾਲ, ਵਾਰਿਸ ਸ਼ਾਹ ਯੂਨੀਵਰਸਿਟੀ ਦੇ ਨਾਲ ਇੰਤਕਾਲ ਹੋ ਚੁੱਕਿਆ। ਪ੍ਰੀਮ ਨਵਾਜ਼ ਆਈ ਸਫਦਰ ਆਏ ਨੇ ਸਾਡੇ ਕੋਲ ਸ਼ੇਖੂਪੁਰੇ ਵਰਕਰ ਕੋਨੈਕਸ਼ਨ ਦੇ ਵਿੱਚ, ਇਹਦੇ ਬਾਰੇ ਜਨਾਬ ਕੀ ਕਹਿਣਗੇ? ਉਹ ਪਾਰਟੀ ਦੇ ਲੀਡਰ ਨੇ, ਸੀਨੀਅਰ ਨੈਬ ਸਦਰ ਨੇ ਬੜਾ ਅੱਛਾ ਕੀਤਾ, ਉਹ ਮੋਬਲਾਈਜ਼ ਕਰ ਰਹੇ ਨੇ ਆਪਣੇ ਮੁਸਲਿਮ ਲੀਗ ਵਰਕਰਾਂ ਨੂੰ, ਔਰ ਅੱਛਾ ਕਨਵੈਨਸ਼ਨ ਸੀ। ਗੈਸ ਮੈਂ ਨਹੀਂ ਗਿਆ, ਵਜ੍ਹਾ ਮੇਰੀ ਵਜ੍ਹਾ ਸਿਰਫ ਕਿਉਂਕਿ ਲੋਕਲ ਜਿਹੜੀ ਸਾਡੀ ਸਿਆਸਤ ਦੇ ਖਿਲਾਫਤ ਹੁੰਦੇ ਨੇ, ਉਹ ਹੋਰ ਕੋਈ ਵਜ੍ਹਾ ਨਹੀਂ। ਪਰ ਉਧਰ ਇੱਕ ਸਾਈਡ ਤੇ ਤੁਹਾਡੀ ਲੀਡਰ ਵੀ ਤੇ ਆਈ ਸੀ, ਅਭੀ ਤੱਕ ਨਹੀਂ। ਦੇਖੋ ਜਿਹੜੀ ਲੋਕਲ ਉਹ ਕੀ ਆਂਦੇ ਨੇ, ਬਿਨ ਬੁਲਾਇਆ ਘਰ ਪਰਾਉਣਾ। ਹਾਂ ਨਾਲ ਮੈਂ ਗੱਲ ਕਰਨਾ ਚਾਹਾਂਗੀ। ਹਾਂ ਦੋ ਕਰੋ। ਨਹੀਂ ਨਹੀਂ ਇੱਕ ਹੀ। ਤੁਹਾਡਾ ਕੀ ਖਿਆਲ ਆਂਦਾ ਹੈ ਕਿ ਕਿਹੜੀ ਪਾਰਟੀ ਪਾਕਿਸਤਾਨ ਦੇ ਫਿਊਚਰ ਵਾਸਤੇ ਚੰਗੀ ਰਹੀ? ਮਜ਼ੇ ਦੇ ਵਸੇ ਲੈਣੇ, ਲੂਣ ਮਿਰਚ ਤੇ ਖਾਦੀ ਸਾਰਿਆਂ ਨਾਲ। ਤਿੰਨ ਤਰ੍ਹਾਂ ਦਾ ਲੂਣ ਮਿਰਚ ਤੁਸੀਂ ਖਾਦਾ ਹੈ ਜੋ ਜ਼ਿਆਦਾ ਮਜ਼ਾ ਕੀਤਾ? ਲੂਣ ਮਿਰਚ ਕਿਨੂੰ ਆਂਦੇ ਨੇ? ਲੂਣ ਮਿਰਚ ਉਹੀ ਪਾਰਟੀਆਂ ਦੇ ਵਿੱਚ, ਉਧਰ ਵੀ ਬੜਿਆ ਉਧਰ ਵੀ ਬੜਿਆ। ਸਵਾਦ ਦੱਸੋ ਕਿਹੜੀ ਪਾਰਟੀ ਨਾਲ ਜ਼ਿਆਦਾ ਆਇਆ, ਕਿੰਨੀ ਹਾਂਡੀ ਚੰਗੀ ਸੀ? ਨਹੀਂ ਮੈਂ ਤੇ ਜਿਹੜਾ ਨੂਨ ਲਈ ਤੇ ਹੁਣ ਅਜੇ ਅਜੇ ਚਲੋ ਹਜੇ ਜਾਂ ਜੋ ਸਰਦਾਰ ਦੇ ਵਿੱਚ ਆਇਆ ਹੀ ਕੋਈ ਨਹੀਂ ਤੇ ਨਾ ਜੀ ਨਹੀਂ ਆਏ ਤੇ ਹੈ ਨਾ। ਕਿਉਂ ਜੀ? ਹਾਂ ਕਦਮ ਤੇ ਰੱਖ ਲਿਆ, ਕਦਮ ਤੇ ਰੱਖ ਲਿਆ। ਨਹੀਂ ਕਦਮ ਤੇ ਦੇਖੋ, ਨਹੀਂ ਜੇ ਤੇ ਆਖੋ ਨਾ, ਮੈਂ ਜਦੋਂ ਕਾਉਂਸਲਰ ਸਾਂ ਉਸ ਵਕਤ ਵੀ ਮੁਸਲਿਮ ਲੀਗ ਦੇ ਵਿੱਚ ਸਾਂ, ਮੈਂ ਬਤੌਰੇ ਕਾਉਂਸਲਰ 4 times ਰਿਹਾ, ਠੀਕ ਹੈ ਜੀ, ਔਰ ਉਦੋਂ ਵੀ ਸਿਰਫ ਲੋਕਲ ਇਖਤਲਾਫ ਦੀ ਵਜ੍ਹਾ ਤੋਂ ਜਿਹੜੀ ਲੋਕਲ ਟੱਸਰ ਹੁੰਦੀ ਹੈ ਉਹਦੀ ਵਜ੍ਹਾ ਤੋਂ ਮੈਂ ਅਖੀਰ ਫੈਸਲਾ ਕੀਤਾ ਕਿ ਨਹੀਂ। ਹਾਂਜੀ ਅਤੇ ਹੁਣ ਟਿਕਟ ਦਾ ਕੀ ਚਾਂਸ ਹੈ? ਜਿਹੜੇ ਦਾਅਵੇ ਹੁੰਦੇ ਨੇ ਕਬਰ ਵਕਤ ਕਰਨੇ, ਮੈਂ ਮੇਰਾ ਮਿਜ਼ਾਜ ਮੇਰੀ ਤਬੀਅਤ ਬਿਲਕੁਲ ਹੈ ਹੀ ਨਹੀਂ ਕਿ ਮੈਂ ਬੜਕਾ ਮਾਰਾਂ। ਇਨਸ਼ਾਅੱਲਾ ਅੱਲਾਹ ਤਾਲਾ ਦੇ ਫਜ਼ਲੋ ਕਰਮ ਦੇ ਨਾਲ ਟਿਕਟ ਇਨਸ਼ਾਅੱਲਾ ਮੈਨੂੰ ਮਿਲੇਗੀ। ਅਤੇ ਸਿਆਸਤਦਾਨਾਂ ਦੀ ਜ਼ਿੰਦਗੀ ਬੜੀ ਮਸਰੂਫੀਅਤ ਵਾਲੀ ਹੁੰਦੀ, ਤੁਸੀਂ ਆਪਣੇ ਆਪ ਨੂੰ ਇੰਟਰਟੇਨ ਕਰਨ ਵਾਸਤੇ ਕਿੰਨਾ ਕੁ ਟਾਈਮ ਕੱਢਦੇ ਹੋ ਤੇ ਕੀ ਕਰਦੇ? ਕਿਵੇਂ ਹੱਸਦੇ? ਇਹ ਸਿਆਸਤ ਐਂਟਰਟੇਨ ਨਹੀਂ ਹੈ, ਇਹ ਤੇ ਤੁਸੀਂ ਇਹਨੂੰ ਅਗਰ ਤੁਸੀਂ ਸਮਝੋ ਇਹ ਐਂਟਰਟੇਨਮੈਂਟ ਨਹੀਂ ਹੈਗੀ। ਕਿਸੇ ਨੂੰ ਸਾਥ ਦੇਣਾ, ਕਿਸੇ ਨੂੰ ਹਵਾ ਦੇਣਾ, ਕਿੰਨਾ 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 ਅੱਛਾ ਕੰਮ ਹੈ। ਅਗਰ ਮੈਂ ਸਮਝਣਾ ਕਿ ਬਹੁਤ ਬੜੀ ਇਬਾਦਤ ਹੈ ਸਿਆਸਤ, ਅਗਰ ਤੁਹਾਡੇ ਸਿਮਤ ਦਰੁਸਤ ਹੋਵੇ। ਸਹੀ ਗੱਲ ਹੈ, ਬੜੀ ਵੱਡੀ ਗੱਲ। ਤੁਹਾਡਾ ਟਾਰਗੇਟ ਠੀਕ ਹੋਵੇ, ਤੁਹਾਡੀ ਸੋਚ ਹੋਵੇ ਕਿ ਤੁਸੀਂ ਆਪਣੇ ਇਲਾਕੇ ਦੇ ਦੋਸਤਾਂ ਦੀ ਖਿਦਮਤ ਕਰਨੀ ਹੈ ਫੀ ਸਬੀਲ ਅੱਲਾਹ, ਤੇ ਮੈਂ ਸਮਝਣਾ ਬਹੁਤ ਬੜੀ ਇਬਾਦਤ ਹੈ। ਸ਼ੇਖੂਪੁਰੇ ਦੇ ਵਿੱਚ ਜ਼ਿਆਦਾਤਰ ਕਰਪਸ਼ਨ ਕਿਹੜੇ ਅਦਾਰਿਆਂ 'ਚ ਹੋ ਰਹੀ ਹੈ? ਅਤੇ ਤੁਹਾਡੇ ਕੋਲ ਲੋਕ ਕਿਸ ਕਿਸਮ ਦੇ ਮਸਾਇਲ ਆਪਣੇ ਲੈ ਕੇ ਆਉਂਦੇ ਸਨ ਦਾਦਰੀ ਸੀ? ਅਸਲ 'ਚ ਜ਼ਿਆਦਾ ਮਜਾਰਟੀ ਲੋਕਾਂ ਨੂੰ ਥਾਣੇ ਦੇ ਮਸਾਇਲ ਨੇ, ਪਟਵਾਰੀ ਦੇ ਮਸਲੇ ਨੇ, ਕਚਹਿਰੀਆਂ ਦੇ ਮਸਲੇ ਨੇ, AC ਦਾ ਮਸਲੇ ਨੇ,
ਜਿਆਦਾ ਹੈ ਹੀ ਇਹਨੇ ਤੇ ਕਰਪਸ਼ਨ ਕਿੰਨਾ ਦਾ ਰੈਂਚ ਇਹ ਪੁੱਛੋ ਵੀ ਕਿਤੇ ਨਹੀਂ ਹੈਗੀ ਕਿਤੇ ਚ ਨਹੀਂ ਆਇਆ ਆਹੋ ਓਏ ਤੂੰ ਤੇ ਲੈ ਆ ਦੋ ਜਲੇਬੀਆਂ ਆ ਜਾ ਮੁੰਡੇ ਆ ਜਾ ਖਾਈਏ ਕੋਈ ਨਹੀਂ ਆ ਸਕਦਾ ਮੂੰਹ ਮਿੱਠਾ ਕਰਾਈਏ ਮੈਂ ਪਿਆਰ ਨੇ ਧਾਕੇ ਪੁੱਛ ਲੈਣਾ ਵਾ ਇਹ ਤੁਸੀਂ ਦੱਸੋ ਮੈਨੂੰ ਬਈ ਕਿਆ ਇਹ ਮਹਿੰਗਾਈ ਸਿਰਫ ਇਹ 10 ਮਹੀਨੇ ਚ ਹੋਈ ਹੈ ਨਹੀਂ ਮੇਰਾ ਸਵਾਲ ਹੈ ਹੈ ਸਹੀ ਸੀ ਪਰ ਇੰਨੀ ਨਹੀਂ ਸੀ ਮੇਰੀ ਗੱਲ ਸੁਣੋ ਨਾ ਕਿਆ ਸਿਰਫ ਇਹਨਾਂ 10 ਮਹੀਨੇ ਚ ਹੋਈ ਹੈ ਤੇ ਬਿਲਕੁਲ ਮੈਂ ਇਹਦੇ ਇਸ ਹਮਾਮ 'ਚ ਸਾਰੇ ਨੰਗੇ ਨੇ 10 ਮਹੀਨੇ ਪਹਿਲੇ ਇਸ ਖਿੱਤੇ ਦੀ ਆਵਾਮ ਇਹ ਗੱਲ ਕਹਿੰਦੀ ਸੀ ਵੀ ਬੱਲਿਆਂ ਨਿਸ਼ਾਨ ਲੈ ਕੇ ਨਾ ਆਇਆ ਜੇ ਅਤੇ ਉਹਨਾਂ ਕੀ ਕੀਤਾ ਸੀ ਉਦੋਂ ਜੇ ਮੈਂ ਵੀ ਸ਼ਾਮਲ ਹਾਂ ਮਤਲਬ ਲੋਕ ਬੇਜ਼ਾਰ ਹੋਏ ਸਨ ਤੰਗ ਹੋਏ ਸਨ ਕੌਮ ਨੂੰ ਮੈਂ ਅੱਜ ਇਹ ਵੀ ਪੈਗਾਮ ਦੇਣਾ ਚਾਹੁੰਦਾ ਤੁਹਾਡੇ ਚੈਨਲ ਦੇ ਹਵਾਲੇ ਨਾਲ ਦੋ ਦੇਖੋ ਸਹੀ ਕਿ ਉਹ ਜਿਹੜਾ 3.5-4 ਸਾਲ ਜਾਂ 4 ਸਾਲ ਦਾ ਅਰਸਾ ਹੈ ਕਿਆ ਬੜਾ ਸੁਖੀ ਸੀ ਉਹ ਨਹੀਂ ਮੀਆਂ ਸਾਹਿਬ ਆਪਣੇ ਟੰਡੋਰ ਦੇ ਵਿੱਚ ਤੁਸੀਂ ਕਿਹੜਾ ਕੰਮ ਕੀਤਾ ਹੋਵੇ ਜਿਹੜਾ ਅੱਜ ਅਸੀਂ ਕਹਿ ਸਕੀਏ ਮੀਆਂ ਸਾਹਿਬ ਨੇ ਆਹ ਕੰਮ ਠੀਕ ਕੀਤਾ ਹੋਵੇ ਜਾਂ ਆਹ ਮਨਸੂਬਾ ਐਡਾ ਵੱਡਾ ਸੀ ਉਹਨਾਂ ਦੇ ਨਾਲ ਕੰਮ ਕੀਤਾ ਹੋਵੇ ਵਾਰਿਸ਼ਾ ਯੂਨੀਵਰਸਿਟੀ ਦਾ ਤੇ ਮੇਰਾ 75 ਸਾਲ ਕਿਸੇ ਨੂੰ ਤਫਰੀਕ ਨਹੀਂ ਗਿਣੇ ਚੁਣੇ ਆ ਦੂਸਰਾ ਕੰਮ ਮੈਂ ਤੁਹਾਡੇ ਮਨ ਦੇ ਉੱਤੇ ਰਿੰਗ ਰੋਡ ਬਣਵਾ ਰਿਹਾ ਜ਼ੇਰੇ ਤਮੀਰ ਜਨਾਲੇ ਰੋਡ ਵਾਲਾ ਜਨਾਲੇ ਰੋਡ 'ਤੇ ਠੀਕ ਹੈ ਬਲਕਿ ਅਰਾਈਆਂ ਤੋਂ ਸ਼ੁਰੂ ਹੁੰਦੀ ਹੈ ਅਰਾਈਆਂ ਵਾਲੀ ਪੁਲੀ ਤੋਂ ਅੱਛਾ ਸੇਮ ਦੇ ਨਾਲ ਨਾਲ ਗੁੱਡ ਅਤੇ ਜਨਾਲੇ ਰੋਡ ਤੱਕ ਜਾਂਦੀ ਹੈ ਅਰਾਈਆਂ ਵਾਲੇ ਤੋਂ ਸ਼ਰਕਪੁਰ ਰੋਡ ਸ਼ਰਕਪੁਰ ਰੋਡ ਤੋਂ ਲਾਹੌਰ ਰੋਡ ਲਾਹੌਰ ਰੋਡ ਤੋਂ ਗੁਜਰਾਂ ਵਾਲਾ ਗੁਜਰਾਂ ਤੋਂ ਜਨਾਲੇ ਰੋਡ ਠੀਕ ਹੈ ਤੀਸਰਾ ਕੰਮ ਜਿਹੜੀਆਂ ਸਾਡੀਆਂ ਸ਼ਹਿਰ ਦੀਆਂ ਗਰੀਬ ਬਸਤੀਆਂ ਸਨ ਜਿੱਥੇ ਗਰੀਬ ਆਦਮੀ ਅਚਾਰ ਨਾ ਤਾਂ ਚਟੀ ਰੋਟੀ ਖਾਂਦਾ ਉੱਥੇ ਮੈਂ ਵਾਟਰ ਫਿਲਟਰ ਪਲਾਂਟ ਲਗਾਏ ਪੀਣ ਦਾ ਸਾਫ਼ ਪਾਣੀ 36 ਸ਼ਹਿਰ ਚਲਵਾਏ ਮੈਂ ਡਿਗਰੀ ਕਾਲਜ ਸਾਡਾ ਬੋਇਜ਼ ਸ਼ੋਪੀਆਂ ਦਾ ਸ਼ਹਿਰ ਡਿਸਟ੍ਰਿਕਟ ਡਿਗਰੀ ਕਾਲਜ ਸੀ ਅਤੇ ਬੱਚੇ ਬਾਹਰ ਬਹਿੰਦੇ ਹਨ ਧੁੱਪ ਦੇ ਵਿੱਚ 20 ਕਲਾਸਰੂਮ ਇਸ ਕਾਲਜ ਹਿਸਟਰੀ 'ਚ ਅੱਜ ਤੱਕ ਅਸੀਂ ਬਣਾਇਆ ਮੈਂ 20 ਕਲਾਸਰੂਮ ਬਣਵਾ ਕੇ ਤੇ ਉਹਨਾਂ ਨੂੰ ਐਜੂਕੇਸ਼ਨ ਕੰਪਲੈਕਸ ਸਟੱਡੀ ਦੇ ਕੋਨੇ 'ਤੇ 20 ਕਰੋੜ ਰੁਪਏ ਲਾਗਤ ਨਾਲ ਉਹ ਕਰਵਾਇਆ ਰਸੂਲ ਨਗਰ ਅੰਡਰ ਪਾਸ ਫਾਟਕ ਦੇ ਉੱਪਰ ਕਚਹਿਰੀ ਫਾਟਕ ਜਿਹਨੂੰ ਆਉਂਦੇ ਮੀਂਹ ਖਾਲਦ ਦਾ ਨਹੀਂ ਜੀ ਉਹ ਤਾਂ ਜਨੈਲ ਵਾਲਾ ਫਾਟਕ ਹੈ ਨਾ ਉਹਨੂੰ ਰੈਨੋਵੇਟ ਕਰਾਇਆ ਅੱਛਾ ਰੈਨੋਵੇਟ ਇਹ ਅਗਲਾ ਫਾਟਕ ਹੈ ਰਸੂਲ ਨਗਰ ਵਾਲਾ ਰਸੂਲ ਨਗਰ ਕਚਹਿਰੀ ਫਾਟਕ ਠੀਕ ਹੈ ਉਹਦੇ ਟੈਂਡਰ ਮਨਜ਼ੂਰ ਹੋ ਚੁੱਕੇ ਨੇ ਠੇਕੇਦਾਰ ਨੂੰ ਕੰਮ ਲਾਟ ਚੁੱਕੇ ਆ ਠੀਕ ਹੈ 1 ਅਰਬ ਅਤੇ ਕੋਈ ਤਕਰੀਬਨ 3 ਕਰੋੜ ਰੁਪਏ ਦੀ ਲਾਗਤ ਨਾਲ ਅੰਡਰ ਪਾਸ ਬਣਨਾ ਠੀਕ ਹੈ ਅਲਮੀ ਆਇਆ ਕਿ ਟੈਂਡਰ ਮੇਰੇ ਵਕਤ 'ਚ ਹੋਏ ਸਨ ਅਤੇ 7-8 ਮਹੀਨੇ ਦੇ ਵਿੱਚ ਉਹਨਾਂ 'ਤੇ ਕੰਮ ਨਹੀਂ ਸ਼ੁਰੂ ਕਰਵਾ ਸਕੇ ਮੀਆਂ ਸਾਹਿਬ ਉੱਥੇ ਇੱਕ ਹੋਰ ਬੜੀ ਗੱਲ ਲੋਕ ਲੈ ਕੇ ਆਉਂਦੇ ਨੇ ਗੱਲਾਂ ਕਰਦੇ ਨੇ ਕੋ ਸੀਵਰੇਜ ਸਿਸਟਮ ਦਾ ਜਿਹੜਾ ਠੇਕੇਦਾਰ ਸੀ ਨਾ ਜਿਹੜਾ ਉਹ ਉਹਨੇ ਫੈਕਟਰੀ 'ਤੇ ਲਾਈ ਸੀ ਔਰ ਮਿੱਟੀ ਰੇਤ ਭਰ ਗਈ ਉਹ ਬਣਾਉਂਦਾ ਰਿਹਾ ਵੇ ਇਹ ਕੀ ਚੈੱਕ ਕੀਤਾ ਉਹ ਅੱਜ ਵੀ ਚੈੱਕ ਹੋ ਸਕਦਾ ਠੀਕ ਹੈ ਠੇਕੇਦਾਰ ਵੱਡੇ ਜਿੰਨੇ ਨੇ ਉਹਨਾਂ ਨੇ ਆਪਣੀ ਫੈਕਟਰੀਆਂ ਉਹਨਾਂ ਨੇ ਸਭ ਦੀਆਂ ਆਪਣੀਆਂ ਨੇ ਠੀਕ ਹੈ ਉਹ ਕੋਈ ਲੇਕਿਨ ਜਿਹੜਾ ਇਹ ਠੇਕੇਦਾਰ ਹੈ ਇਹ ਲਾਹੌਰ ਦਾ ਜਿਹਨੇ ਸੀਵਰ ਦਾ ਕੰਮ ਕੀਤਾ ਠੀਕ ਹੈ ਅਤੇ ਉਹਦੀ ਫੈਕਟਰੀ ਵੀ ਕਿਲੇ ਸਤਾਰ ਸ਼ਾ ਹੈ ਉੱਥੋਂ ਪਾਈਪ ਆਇਆ ਸਾਰਾ ਹੀ ਪਾਈਪ ਦੀ ਕੁਆਲਿਟੀ ਜਿਹੜੀ ਉਹਦੇ 'ਚ ਕੋਈ ਬਿਹਤਰੀਨ ਉਹਦਾ ਹੈ ਵੇ ਅਤੇ ਦੂਸਰਾ ਸੀਵਰ ਦਾ ਇੱਕ ਤਾਂ ਹੁੰਦਾ ਕਿ ਤੁਹਾਡੀ ਕੁਆਲਿਟੀ ਦੂਸਰਾ ਲੈਵਲ ਅੱਜ ਵੀ ਉਹ ਬਾਈ ਗ੍ਰੈਵਿਟੀ ਪਾਣੀ ਜਾ ਰਿਹਾ ਅੱਲਾ ਸ਼ੁਕਰ ਹੈ ਕਿ ਸੀਵਰ ਸਕੀਮ ਐਸੀ ਜ਼ਬਰਦਸਤ ਹੈ ਕਿ ਡਿਸਪੋਜ਼ਲ ਬਣਾਉਣ ਲਈ ਭਾਵੇਂ ਨਾ ਬਣਾਓ ਲੇਕਿਨ ਬਾਈ ਗ੍ਰੈਵਿਟੀ ਪਾਣੀ ਉੱਥੇ ਜਾ ਰਿਹਾ ਟਿਕਟ ਮਿਲ ਜਾਂਦੀ ਠੀਕ ਹੈ ਬਿੱਲ ਵਾਸਤਾ ਅਗਰ ਨਹੀਂ ਮਿਲਦੀ ਚੁੱਪ ਕਰਕੇ ਬਹਿ ਜਾਓਗੇ ਕਿ ਆਜ਼ਾਦ ਘੋੜਾ ਪਜਾਓ ਨਹੀਂ ਸਕੂਨ ਲਵਾਂਗਾ ਫਿਰ ਸਕੂਨ ਲਵਾਂ ਹਾਂ ਮੀਆਂ ਸਾਹਿਬ ਅੱਜ ਸਾਡੇ ਸਾਂਝੇ ਵਿਹੜੇ ਆਏ ਹੋ ਅਤੇ ਸਾਡੇ ਸਾਂਝੇ ਵਿਹੜੇ ਕੀ ਗੱਲ ਕਰੋਗੇ ਇੱਥੇ ਆ ਗਏ ਆਪਣੇ ਪੰਜਾਬ ਦੇ ਕਲਚਰ 'ਚ ਆ ਗਏ ਪੰਜਾਬ ਦਾ ਵਿਰਸਾ ਵੇਖਿਆ ਉਵੇਂ ਹੀ ਮਾਂ ਬੋਲੀ ਅਸੀਂ ਬੋਲੀ ਉਵੇਂ ਜਿਵੇਂ ਅਸੀਂ ਵਿਹੜੇ 'ਚ ਬਹਿੰਦੇ ਸਾਂ ਮਾਂ ਭੈਣ ਧੀਆਂ ਦੇ ਨਾਲ ਉਵੇਂ ਮਾਸ਼ਾਅੱਲਾ ਅੱਜ ਅਸੀਂ ਗੱਲਾਂ ਵੀ ਕਰਦੇ ਪਏ ਹਾਂ ਇਖਲਾਕ ਵਾਲੀਆਂ ਵੀ ਗੱਲਾਂ ਕੀਤੀਆਂ ਨੇ ਪਰੇ ਪੰਚਾਇਤ ਵਾਲੀਆਂ ਵੀ ਕੀਤੀਆਂ ਨੇ ਸਮਝਾਉਣ ਵਾਲੀਆਂ ਵੀ ਇਹਨਾਂ ਨੂੰ ਕੀਤੀਆਂ ਨੇ ਅਤੇ ਕੀ ਕਹੋਗੇ ਅੱਜ ਦੇ ਬਾਰੇ ਮੈਂ ਤਾਂ ਇਹ ਕਹਾਂਗਾ ਵੀ ਇਹ ਵੀ ਕੋਈ ਥੋੜ੍ਹਾ ਜਿਹਾ ਅੱਜ ਆਪਣਾ ਸਾਨੂੰ ਕੋਈ ਜ਼ੌਕ ਸ਼ੌਕ ਦੇ ਨਾਲ ਕੋਈ ਇਸ ਤਰ੍ਹਾਂ ਦੇ ਕੋਈ 4 ਬੋਲ ਸੁਣਾ ਦੇਣ ਦਰਦ ਵਿਛੋੜੇ ਦਾ ਹਾਲ ਨੀ ਮਾਂ ਇਹਨੂੰ
ਬਾਲਨ ਵਾਲਨੀ ਮਾਏ ਕਿਨੂਆ। ਕੀ ਬਾਤ, ਵੈਲ ਡਨ। ਮੈਂ ਵੀ ਅਰਫਾ ਕੁੜੀਏ, ਇਹਨੇ ਮੁਹੰਮਦ ਨਵਾਜ਼ ਸਾਹਿਬ ਖਾਰੀਆਂ ਡਿੰਗੇ ਤੋਂ, ਗੁਜਰਾਤ ਤੋਂ, ਅਤੇ ਇਹਨਾਂ ਪੱਤਰ ਪਾਇਆ। ਇਸ ਟਾਈਮ ਨੇ ਹਾਲ ਮੁਕੀਮ ਦੁਬਈ 'ਚ। ਉਹਨਾਂ ਕਿਹਾ ਜੀ ਪ੍ਰੋਗਰਾਮ ਸੁਣਿਆ ਅਤੇ ਪ੍ਰੋਗਰਾਮ ਤੁਹਾਡਾ ਜਿਹੜਾ ਪੰਜਾਬ ਰੰਗ ਬੜਾ ਚੰਗਾ ਵੇ। ਇਹ ਜੇ ਤੁਸੀਂ ਮਾਂ ਲਈ ਗੱਲ ਕਰਦੇ ਨਾ ਅਤੇ ਭੈਣਾਂ ਦੀ ਗੱਲ ਕਰਦੇ ਹੋ ਤਾਂ ਬੜਾ ਚੰਗਾ ਲੱਗਦਾ ਵੇ। ਅਸੀਂ ਬਾਹਰ ਸੁਣਦੇ ਹਾਂ ਅਤੇ ਬੜਾ ਚੰਗਾ ਵਿਹੜਾ ਲੱਗਦਾ ਵੇ, ਅਤੇ ਸਾਨੂੰ ਆਪਣਾ ਯਾਦ ਆ ਜਾਂਦਾ ਵੇ। ਅਤੇ ਮੇਰਾ ਖਿਆਲ ਸਾਨੂੰ ਹੱਥ ਪੱਤਰ ਆਉਂਦੇ ਰਹਿਣਗੇ ਅਤੇ ਅਸੀਂ ਇਨਸ਼ਾਅੱਲਾ ਇਸ ਤਰ੍ਹਾਂ ਹੀ ਉਹਨਾਂ ਨੂੰ ਸ਼ਾਮਿਲ ਕਰਦੇ ਰਵਾਂਗੇ। ਸਾਡੇ ਮੀਆਂ ਖਾਲਦ ਮਹਿਮੂਦ ਸਾਹਿਬ, ਸਾਬਕਾ ਸੂਬਾਈ ਵਜ਼ੀਰ ਵੀ ਸਾਡੇ ਨਾਲ ਮੌਜੂਦ ਨੇ। ਇਹਨਾਂ ਵੀ ਆਪਣਾ ਵਿਚਾਰ ਦੱਸਿਆ, ਆਪਣਾ ਦੱਸਿਆ ਕਿ ਮੈਂ ਅੱਗੋਂ ਕੀ ਕਰਾਂਗਾ ਅਤੇ ਮੇਰੇ ਕਿਹੜੇ ਕਿਹੜੇ ਮਨਸੂਬੇ ਨੇ ਜਿਹੜੇ ਹਜੇ ਤੀਕਰ ਵੀ ਚੱਲਦੇ ਪਏ ਨੇ ਅਤੇ ਜਿਹੜੇ ਤਮੀਰ ਨੇ। ਅੱਲਾ ਨੇ ਜ਼ਿੰਦਗੀ ਦਿੱਤੀ, ਸਾਵਾਂ ਨੇ ਸਾਵਾਂ ਦੇ ਨਾਲ ਵਫਾ ਕੀਤੀ। ਇਨਸ਼ਾਅੱਲਾ ਅਗਲੇ ਦਫ਼ਾ ਨਵੇਂ ਪਰਾਉਣੇ ਦੇ ਨਾਲ ਅਸੀਂ ਦੁਬਾਰਾ ਤੁਹਾਡੀ ਖਿਦਮਤ ਹਾਜ਼ਰ ਹੋਵਾਂਗੇ। ਉਸ ਵੇਲੇ ਤਾਈਂ ਅੱਲਾ ਨਿਗਹਿਬਾਨ ਅਤੇ ਪਾਕਿਸਤਾਨ ਜ਼ਿੰਦਾਬਾਦ।